ऑस्ट्रेलिया के न्यू साउथ वेल सूबे के सिक्ख्या महकमे ने सिख विद्यार्थियों के कृपान पा के स्कूल जाने पर रोक ला दी है। सिख भाईचारे वालों सख्त प्रतिक्रम दिता जा रहा है ते इस ऐलान का विरोध किया जा रहा है। मंत्री सारा मिशल वालों सिख भाईचारे दे नाल सलाह किए बिना या सिख भाईचारे का पक्ष जाने बिना ही यह एक तरफा फैसला जो है कृपान ते रोक लाने का वह सुना दिता गया। सूबे के स्कूलों के जो भारतीय हिंदुत्वी संगठन ने वो अपनी नफरत का प्रचार ते प्रसार कर रहे हैं ते विश्व हिंदू परिषद दे लोक स्कूलां जाके ते नफरत दी सिख्या दा प्रचार ते प्रसार किवें कर रहे ने। जो न्यू साउथ वेल्स दा सिख्या महकमा आ उह सवालां दे घेरे च सी। पब्बां दी गल करनी होवे, क्लबां दी गल करनी होवे तां उत्थे हर रोज शराब पी के ते लोक फाइट करदे आ जिहदे विच कई वड्डियां घटनावां वापरदियां ने, कई बार कतल तक भी हो जांदे ने। गवर्नमेंट कदे भी पब जां क्लब बंद करन दी गल नहीं करदी आ ते इत्थे एक इवेंट नूं आधार बना के ते एक पूरी कम्युनिटी दे रिलीजियस फ्रीडम नूं कंटेल करना इह सरकार दे उत्ते वड्डे सवाल खड़े कर रहा है। वाहिगुरू जी का खालसा, वाहिगुरू जी की फतेह। ऑस्ट्रेलिया तो एक वड्डी खबर सामने आ रही है। ऑस्ट्रेलिया दे न्यू साउथ वेल सूबे दे सिख्या महकमे ने सिख विद्यार्थियों के कृपान पा के स्कूल जाने पर रोक ला दी है। दरअसल मामला जो सामने आया उस मुताबक बीते सोमवार की घटना है कि एक विद्यार्थी वालों सिख विद्यार्थी वालों किसी होर विद्यार्थी के नाल जो लड़ाई झगड़ा होया तो उस दौरान यह गल कही जा रही है कि सिख विद्यार्थी वालों जो श्री साहिब कृपान पाई गई सी उस दे नाल दूजे विद्यार्थी पर हमला किया गया ते इस घटना नूं आधार बना के सिख विद्यार्थियों के कृपान पाउण ते इह रोक का ऐलान जो न्यू साउथ वेल सूबे के सिख्या महकमे वालों किया गया। सिख्या महकमे की मंत्री सारा मिशेल उन्हां वालों इह ऐलान किया गया है ते जिस ऐलान के उत्ते सिख भाईचारे वालों सख्त प्रतिक्रम दिता जा रहा है ते इस ऐलान का विरोध किया जा रहा है। हुण तक जो भी मामला सामने आया उस मुताबक जो सिख्या महकमा आ उन्हां दे मंत्री सारा मिशल वालों सिख भाईचारे दे नाल सलाह किए बिना या सिख भाईचारे का पक्ष जाने बिना ही यह एक तरफा फैसला जो है कृपान ते रोक लाने का वह सुना दिता गया ते सिख्या महकमे ने सूबे दे सारे स्कूलों ते प्रिंसीपलों नूं हदायत जारी की आ कि स्कूल विच कोई भी विद्यार्थी वह धर्म के नाँ ते इस तरह कृपान पा के ना आवे। ਤਾਂ ਇਹ ਮਾਮਲਾ ਹੁਣ ਸਿੱਖਾਂ ਦੀ ਧਾਰਮਿਕ ਆਜ਼ਾਦੀ ਨਾਲ ਵੀ ਜੁੜਦਾ ਨਜ਼ਰ ਆ ਰਿਹਾ ਕਿਉਂਕਿ ਕਿਰਪਾਨ ਸਿੱਖ ਧਰਮ ਦਾ ਇੱਕ ਅਹਿਮ ਅੰਗ ਹੈ। ਸਿੱਖ ਧਰਮ ਦੇ ਪੰਜ ਕਕਾਰਾਂ ਵਿੱਚੋਂ ਇੱਕ ਕਕਾਰ ਕਿਰਪਾਨ ਹੈ ਅਤੇ ਸਿੱਖਾਂ ਨੇ ਭਾਵੇਂ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਬੜੀ ਲੰਮੀ ਜੱਦੋ ਜਹਿਦ ਅਤੇ ਲੜਾਈ ਮਗਰੋਂ ਆਪਣਾ ਇਹ ਹੱਕ ਹਾਸਲ ਕੀਤਾ ਅਤੇ ਕਈ ਦੇਸ਼ਾਂ ਵਿੱਚ ਅਜੇ ਵੀ ਸਿੱਖ ਕਾਨੂੰਨੀ ਲੜਾਈਆਂ ਆਪਣਾ ਇਹ ਹੱਕ ਹਾਸਲ ਕਰਨ ਲਈ ਆਪਣੀ ਧਾਰਮਿਕ ਆਜ਼ਾਦੀ ਨੂੰ ਆਪਣੇ ਧਾਰਮਿਕ ਚਿੰਨ੍ਹਾਂ ਨੂੰ ਪਾਉਣ ਲਈ ਉਹ ਇਹ ਜੱਦੋਜਹਿਦ ਕਰ ਰਹੇ ਨੇ। ਪਰ ਆਸਟ੍ਰੇਲੀਆ ਦੇ ਵਿੱਚ ਇਹ ਹੱਕ ਸਿੱਖਾਂ ਨੂੰ ਹਾਸਲ ਸੀ ਪਰ ਹੁਣ ਸਿਡਨੀ ਦੇ ਵਿੱਚ ਨਿਊ ਸਾਊਥ ਵੇਲਸ ਦਾ ਜੋ ਇੱਕ ਸ਼ਹਿਰ ਆ ਜਾਂ ਰਾਜਧਾਨੀ ਆ ਨਿਊ ਸਾਊਥ ਵੇਲਸ ਸੂਬੇ ਦੀ ਉੱਥੋਂ ਦੀ ਸੂਬਾ ਸਰਕਾਰ ਨੇ ਇਹ ਨਵਾਂ ਐਲਾਨ ਕੀਤਾ ਹੈ। ਤਾਂ ਜੋ ਇਹ ਐਲਾਨ ਕੀਤਾ ਇਹਦੇ ਨਾਲ ਇੱਕ ਬੜੀ ਅਹਿਮ ਗੱਲ ਹੋਰ ਜੁੜਦੀ ਆ ਕਿ ਮਾਰਚ ਮਹੀਨੇ ਦੇ ਵਿੱਚ ਇਸੇ ਸੂਬੇ ਦੇ ਵਿੱਚ ਸਿਡਨੀ ਸ਼ਹਿਰ ਦੇ ਵਿੱਚ ਜੋ ਸੱਤਾ ਧਿਰ ਦੇ ਉੱਤੇ ਵਿਰੋਧੀ ਧਿਰ ਨੇ ਇਲਜ਼ਾਮ ਲਾਏ ਸੀ ਕਿ ਸਰਕਾਰ ਦੀ ਪੁਸ਼ਤ ਪਨਾਹੀ ਦੇ ਹੇਠ ਇਸ ਸੂਬੇ ਦੇ ਵਿੱਚ ਖਾਸ ਕਰਕੇ ਸੂਬੇ ਦੇ ਸਕੂਲਾਂ ਦੇ ਵਿੱਚ ਜੋ ਭਾਰਤੀ ਹਿੰਦੁੱਤਵੀ ਸੰਗਠਨ ਨੇ ਉਹ ਆਪਣੀ ਨਫ਼ਰਤ ਦਾ ਪ੍ਰਚਾਰ ਅਤੇ ਪ੍ਰਸਾਰ ਕਰ ਰਹੇ ਆ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਸ ਸਮੇਂ 3 ਮਾਰਚ 2021 ਨੂੰ ਜੋ ਸੂਬੇ ਦੀ ਪਾਰਲੀਮੈਂਟ ਦੇ ਵਿੱਚ ਬਜਟ ਐਸਟੀਮੇਟਸ ਕਮੇਟੀ ਦੀ ਇੱਕ ਬੈਠਕ ਹੁੰਦੀ ਆ ਅਤੇ ਉਸ ਬੈਠਕ ਦੇ ਵਿੱਚ ਗ੍ਰੀਨ ਪਾਰਟੀ ਦੇ MP ਡੇਵਿਡ ਸ਼ੂਬ੍ਰਿਜ ਵੱਲੋਂ ਇਹ ਮਸਲਾ ਚੁੱਕਿਆ ਜਾਂਦਾ ਅਤੇ ਡੇਵਿਡ ਸ਼ੂਬ੍ਰਿਜ ਸਿੱਖਿਆ ਮਹਿਕਮੇ ਦੀ ਮੰਤਰੀ ਸਾਰਾ ਮਿਸ਼ਲ ਨੂੰ ਇਹ ਸਵਾਲ ਕਰਦੇ ਨੇ ਕਿ ਜੋ ਉੱਥੋਂ ਦੇ ਸਕੂਲਾਂ ਦਾ ਕਰੀਕੁਲਮ ਆ
ਉੱਥੇ ਇੱਕ ਖਾਸ ਸਪੈਸ਼ਲ ਰਿਲੀਜੀਅਸ ਐਜੂਕੇਸ਼ਨ ਕਰਕੇ ਇੱਕ ਪੀਰੀਅਡ ਲੱਗਦਾ ਆ ਅਤੇ ਉਸ ਪੀਰੀਅਡ ਦੇ ਵਿੱਚ ਜੋ ਭਾਰਤ ਦੀਆਂ ਹਿੰਦੁੱਤਵੀ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਸ਼ੂਬ੍ਰਿਜ ਦਾ ਇਹ ਕਹਿਣਾ ਸੀ ਕਿ CIA ਵੱਲੋਂ ਟੈਰਰਿਸਟ ਔਰਗਨਾਈਜੇਸ਼ਨਸ ਤੱਕ ਕਿਹਾ ਗਿਆ ਮਤਲਬ RSS ਨਾਲ ਜੁੜੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਸ਼ਾਮਿਲ ਆ ਅਤੇ ਵਿਸ਼ਵ ਹਿੰਦੂ ਪਰਿਸ਼ਦ ਦੇ ਲੋਕ ਸਕੂਲਾਂ 'ਚ ਆ ਕੇ ਅਤੇ ਨਫ਼ਰਤ ਦੀ ਸਿੱਖਿਆ ਦਾ ਪ੍ਰਚਾਰ ਅਤੇ ਪ੍ਰਸਾਰ ਕਿਵੇਂ ਕਰ ਰਹੇ ਨੇ ਤਾਂ ਇਹ ਮਸਲਾ ਬੜੇ ਵੱਡੇ ਪੱਧਰ 'ਤੇ ਚੁੱਕਿਆ ਗਿਆ ਸੀ ਸਾਰੀ ਦੁਨੀਆ ਦੇ ਅਖਬਾਰਾਂ ਦੇ ਵਿੱਚ ਇਹ ਮਸਲਾ ਉਭਰਿਆ ਸੀ ਅਤੇ ਇਹ ਖਬਰਾਂ ਲੱਗੀਆਂ ਸੀ ਤਾਂ ਉਹ ਸਾਰੇ ਮਸਲੇ ਦੇ ਵਿੱਚ ਵੀ ਜੋ ਨਿਊ ਸਾਊਥ ਵੇਲਸ ਦਾ ਸਿੱਖਿਆ ਮਹਿਕਮਾ ਆ ਉਹ ਸਵਾਲਾਂ ਦੇ ਘੇਰੇ 'ਚ ਸੀ ਭਾਵੇਂ ਕਿ ਉਦੋਂ ਮੰਤਰੀ ਮਿਸ਼ਲ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਇਹ ਨਹੀਂ ਪਤਾ ਕਿ ਕੀ ਹੋ ਰਿਹਾ ਜਾਂ ਜੋ ਇਹ ਸਪੈਸ਼ਲ ਰਿਲੀਜੀਅਸ ਐਜੂਕੇਸ਼ਨ ਦਾ ਪੀਰੀਅਡ ਆ ਉਹਦੇ ਵਿੱਚ ਕਿਵੇਂ ਵਿਸ਼ਵ ਹਿੰਦੂ ਪਰਿਸ਼ਦ ਵਰਗੀਆਂ ਔਰਗਨਾਈਜੇਸ਼ਨਸ ਐਜੂਕੇਸ਼ਨ ਦੇ ਰਹੀਆਂ ਨੇ ਜਾਂ ਆਪਣਾ ਜੋ ਨਫ਼ਰਤ ਦਾ ਪ੍ਰਚਾਰ ਅਤੇ ਪ੍ਰਸਾਰ ਕਰ ਰਹੀਆਂ ਨੇ ਪਰ ਇਹ ਸਵਾਲ ਉਦੋਂ ਵੱਡਾ ਸਿੱਖਿਆ ਮਹਿਕਮੇ 'ਤੇ ਉੱਠਿਆ ਸੀ ਕਿ ਸਿੱਖਿਆ ਮਹਿਕਮੇ ਦੀ ਨੱਕ ਹੇਠ ਕਿਵੇਂ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਅਤੇ ਇਸ ਤਰ੍ਹਾਂ ਦਾ ਪ੍ਰਚਾਰ ਅਤੇ ਪ੍ਰਸਾਰ ਸਕੂਲਾਂ ਦੇ ਵਿੱਚ ਕਰ ਸਕਦੀਆਂ ਨੇ ਖਾਸ ਕਰਕੇ ਜਦੋਂ ਉਹ ਬਹਿਸ ਚੱਲੀ ਕਮੇਟੀ ਦੇ ਵਿੱਚ ਤਾਂ ਉਦੋਂ MP ਸ਼ੂਬ੍ਰਿਜ ਨੇ ਇਹ ਮਸਲਾ ਵੀ ਉਭਾਰਿਆ ਸੀ ਕਿ ਜਦੋਂ ਆਸਟ੍ਰੇਲੀਆ ਦੇ ਵਿੱਚ ਹਿੰਦੁੱਤਵਾ ਨਾਲ ਜੁੜੇ ਲੋਕ ਜਾਂ ਹਿੰਦੁੱਤਵਾ ਆਈਡੀਓਲੋਜੀ ਨਾਲ ਜੁੜੀਆਂ ਔਰਗਨਾਈਜੇਸ਼ਨਸ ਦੇ ਉੱਤੇ ਸਿੱਖਾਂ ਦੇ ਉੱਤੇ ਅਟੈਕ ਕਰਨ ਦੇ ਮਸਲੇ ਲਗਾਤਾਰ ਸਾਹਮਣੇ ਆ ਰਹੇ ਸੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਆਸਟ੍ਰੇਲੀਆ ਦੇ ਵਿੱਚ ਜੋ ਪੰਜਾਬ ਦੇ ਵਿੱਚ ਫਾਰਮਰ ਪ੍ਰੋਟੈਸਟ ਚੱਲ ਰਿਹਾ ਸੀ ਅਤੇ ਸਾਰੀ ਦੁਨੀਆ ਦੇ ਵਿੱਚ ਫਾਰਮਰ ਪ੍ਰੋਟੈਸਟ ਦਾ ਜੋ ਚਿਹਰਾ ਸੀ ਉਹ ਸਿੱਖ ਬਣੇ ਹੋਏ ਸੀ ਅਤੇ ਉਦੋਂ ਹਿੰਦੁੱਤਵਾ ਆਈਡੀਓਲੋਜੀ ਦੇ ਕੁਛ ਲੋਕਾਂ ਨੇ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਉੱਤੇ ਕੁਛ ਜਾਨਲੇਵਾ ਹਮਲੇ ਵੀ ਕੀਤੇ ਤਾਂ MP ਸ਼ੂਬ੍ਰਿਜ ਨੇ ਇਹ ਵੀ ਕੰਸਰਨ ਉਸ ਮੀਟਿੰਗ ਦੇ ਵਿੱਚ ਰੱਖਿਆ ਸੀ ਕਿ ਉਸ ਆਈਡੀਓਲੋਜੀ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਔਰਗਨਾਈਜੇਸ਼ਨਸ ਨੇ ਉਹ ਸਿਡਨੀ ਦੇ ਸਕੂਲਾਂ ਦੇ ਵਿੱਚ ਨਿਊ ਸਾਊਥ ਵੇਲਸ ਦੇ ਸਕੂਲਾਂ ਦੇ ਵਿੱਚ ਉਹ ਕਿਵੇਂ ਆਪਣੇ ਨਫ਼ਰਤੀ ਵਿਚਾਰਧਾਰਾ ਦਾ ਪ੍ਰਚਾਰ ਅਤੇ ਪ੍ਰਸਾਰ ਕਰ ਰਹੀਆਂ ਨੇ ਤਾਂ ਅੱਜ ਹੁਣ ਉਹ ਫਿਰ ਉਹੀ ਮਿਨਿਸਟਰ ਅਤੇ ਉਹਨਾਂ ਵੱਲੋਂ ਇੱਕੋ ਦਮ ਸਿੱਖਾਂ ਦੇ ਰਿਲੀਜੀਅਸ ਫਰੀਡਮ ਦੇ ਉੱਤੇ ਇੱਕ ਵੱਡਾ ਜੋ ਅਟੈਕ ਮੰਨਿਆ ਜਾ ਰਿਹਾ ਆ ਉਹ ਫੈਸਲਾ ਕਰ ਦੇਣਾ ਕਈ ਸਵਾਲ ਖੜ੍ਹੇ ਕਰਦਾ ਤਾਂ ਆਸਟ੍ਰੇਲੀਆ ਦੇ ਵਿੱਚ ਸਿੱਖ ਹੱਕਾਂ ਦੇ ਲਈ ਲਗਾਤਾਰ ਯਤਨਸ਼ੀਲ ਰਹਿਣ ਵਾਲੀ ਜਥੇਬੰਦੀ ਆਸਟ੍ਰੇਲੀਆ ਫੋਰ ਟਰਬਨਸ ਉਹਨਾਂ ਦੇ ਆਗੂ ਨੇ ਅਮਰ ਸਿੰਘ ਉਹਨਾਂ ਦੀ ਇਹ ਸਟੇਟਮੈਂਟ ਆਈ ਆ ਕਿ ਜੋ ਇਹ ਫੈਸਲਾ ਕੀਤਾ ਗਿਆ ਸਰਕਾਰ ਵੱਲੋਂ ਇਹ ਬੇਹੱਦ ਨਿੰਦਣਯੋਗ ਆ ਅਤੇ ਸਿੱਖ ਇਸ ਦਾ ਵਿਰੋਧ ਕਰਨਗੇ ਅਤੇ ਇਸ ਫੈਸਲੇ ਨੂੰ ਵਾਪਸ ਕਰਵਾਉਣ ਲਈ ਉਹ ਲਾਮਬੰਦੀ ਵੀ ਕਰਨਗੇ ਅਤੇ ਆਵਾਜ਼ ਚੁੱਕਣਗੇ ਤਾਂ ਜੋ ਇਹ ਫੈਸਲਾ ਨਿਊ ਸਾਊਥ ਵੇਲਸ ਦੇ ਵਿੱਚ ਆਇਆ ਅਸੀਂ ਤੁਹਾਨੂੰ ਇਸ ਦੀ ਜਾਣਕਾਰੀ ਦਿੱਤੀ ਆ ਅਤੇ ਇਹ ਇੱਕ ਵੱਡੀ ਡਿਬੇਟ ਹੁਣ ਸ਼ੁਰੂ ਹੋਣ ਜਾ ਰਹੀ ਆ ਆਸਟ੍ਰੇਲੀਆ ਦੇ ਵਿੱਚ ਕਿ ਜਿੱਥੇ ਮਿਨਿਸਟਰ ਸਾਰਾ ਮਿਸ਼ਲ ਨੇ ਇਹ ਗੱਲ ਕਹੀ ਆ ਕਿ ਹੋਰ ਸਟੂਡੈਂਟਸ ਦੀ ਸੁਰੱਖਿਆ ਅਤੇ ਸਟਾਫ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫੈਸਲਾ ਲੈ ਰਹੇ ਹਾਂ ਉੱਥੇ ਅਮਰ ਸਿੰਘ ਦਾ ਕਹਿਣਾ ਹੈ ਕਿ ਤੁਸੀਂ ਕਿਸੇ ਇੱਕ ਇਵੈਂਟ ਨੂੰ ਆਧਾਰ ਬਣਾ ਕੇ ਅਤੇ ਇਸ ਤਰ੍ਹਾਂ ਰਿਲੀਜੀਅਸ ਫਰੀਡਮ ਨੂੰ ਕਰਟੇਲ ਨਹੀਂ ਕਰ ਸਕਦੇ ਕਿਉਂਕਿ ਸਿੱਖ ਪਿਛਲੇ ਕਈ ਦਹਾਕਿਆਂ ਤੋਂ ਆਸਟ੍ਰੇਲੀਆ ਦੇ ਵਿੱਚ ਸ਼੍ਰੀ ਸਾਹਿਬ ਆਪਣੇ ਨਾਲ ਲੈ ਕੇ ਚੱਲਦੇ ਨੇ ਅਤੇ ਉਹ ਉਹਨਾਂ ਦੀ ਇੱਕ ਜ਼ਿੰਦਗੀ ਦਾ ਉਹਨਾਂ ਦੇ ਪਰਸਨਲ ਸਟੈਚਰ ਦਾ ਇੱਕ ਹਿੱਸਾ ਬਣ ਚੁੱਕੀ ਆ ਅਤੇ ਉਸ ਦੇ ਉੱਤੇ ਤੁਸੀਂ ਇੱਕ ਇਵੈਂਟ ਨੂੰ ਲੈ ਕੇ ਇਸ ਤਰ੍ਹਾਂ ਦਾ ਕੋਈ ਵੀ ਜੋ ਫੈਸਲਾ ਆ ਉਹ ਨਹੀਂ ਲਾਗੂ ਕਰ ਸਕਦੇ ਉਹਨਾਂ ਨੇ ਐਗਜ਼ਾਮਪਲ ਦਿੱਤੀ ਕਿ ਜੇ ਆਸਟ੍ਰੇਲੀਆ ਦੇ ਵਿੱਚ ਪੱਬਾਂ ਦੀ ਗੱਲ ਕਰਨੀ ਹੋਵੇ ਕਲੱਬਾਂ ਦੀ ਗੱਲ ਕਰਨੀ ਹੋਵੇ ਤਾਂ ਉੱਥੇ ਹਰ ਰੋਜ਼ ਸ਼ਰਾਬ ਪੀ ਕੇ ਅਤੇ ਲੋਕ ਫਾਈਟ ਕਰਦੇ ਆ ਜਿਹਦੇ ਵਿੱਚ ਕਈ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ ਕਈ ਵਾਰ ਕਤਲ ਤੱਕ ਵੀ ਹੋ ਜਾਂਦੇ ਨੇ ਅਤੇ ਉਸ ਮਸਲੇ ਦੇ ਵਿੱਚ ਜਦਕਿ ਉਹ ਘਟਨਾਵਾਂ ਲਗਾਤਾਰ ਵਾਪਰਦੀਆਂ ਨੇ ਪਰ ਫਿਰ ਵੀ ਗਵਰਨਮੈਂਟ ਕਦੇ ਵੀ ਪੱਬ ਜਾਂ ਕਲੱਬ ਬੰਦ ਕਰਨ ਦੀ ਗੱਲ ਨਹੀਂ ਕਰਦੀ ਆ ਅਤੇ ਇੱਥੇ ਇੱਕ ਇਵੈਂਟ ਨੂੰ ਆਧਾਰ ਬਣਾ ਕੇ ਅਤੇ ਇੱਕ ਪੂਰੀ ਕਮਿਊਨਿਟੀ ਦੇ ਰਿਲੀਜੀਅਸ ਫਰੀਡਮ ਨੂੰ ਕਟੇਲ ਕਰਨਾ ਇਹ ਸਰਕਾਰ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰ ਰਿਹਾ ਤਾਂ ਹੁਣ ਆਸਟ੍ਰੇਲੀਆ ਦੇ ਸਿੱਖਾਂ ਲਈ ਇੱਕ ਵੱਡੀ ਚੁਣੌਤੀ ਆ ਕਿ ਜੋ ਨਿਊ ਸਾਊਥ ਵੇਲਸ ਦੀ ਗਵਰਨਮੈਂਟ ਵੱਲੋਂ ਇਹ ਫੈਸਲਾ ਕੀਤਾ ਗਿਆ ਆ ਉਸ ਫੈਸਲੇ ਦੇ ਅੱਗੇ ਉਹ ਕਿਵੇਂ ਖੜ੍ਹਦੇ ਨੇ ਅਤੇ ਆਪਣੀ ਰਿਲੀਜੀਅਸ ਫਰੀਡਮ ਨੂੰ ਕਿਵੇਂ ਸਸਟੇਨ ਕਰਦੇ ਨੇ ਅਤੇ ਕਿਵੇਂ ਜੋ ਦਸਵੇਂ ਪਾਤਸ਼ਾਹ ਵੱਲੋਂ ਸਿੱਖ ਧਰਮ ਨੂੰ ਬਖਸ਼ੀ ਗਈ ਵੱਖਰੀ ਪਛਾਣ ਆ ਜਾਂ ਜੋ ਦਸਵੇਂ ਪਾਤਸ਼ਾਹ ਵੱਲੋਂ ਸਿੱਖਾਂ ਨੂੰ ਬਖਸ਼ੇ ਗਏ ਕਕਾਰ ਨੇ ਉਹਨਾਂ ਨੂੰ ਧਾਰਨ ਕਰਕੇ
ਕਿਵੇਂ ਸਿੱਖਾਂ ਦੇ ਬੱਚੇ ਆਸਟ੍ਰੇਲੀਆ ਦੇ ਵਿੱਚ ਆਪਣੀ ਸਿੱਖਿਆ ਦਾ ਹੱਕ ਬਹਾਲ ਰੱਖਦੇ ਨੇ, ਇਹ ਇੱਕ ਵੱਡਾ ਸਵਾਲ ਅੱਜ ਆਸਟ੍ਰੇਲੀਆ ਦੀ ਸਿੱਖ ਕਮਿਊਨਿਟੀ ਅੱਗੇ ਖੜ੍ਹਾ ਹੈ ਅਤੇ ਪੂਰੀ ਦੁਨੀਆ ਦੇ ਸਿੱਖ ਅੱਜ ਆਸਟ੍ਰੇਲੀਆ ਦੇ ਸਿੱਖਾਂ ਵੱਲ ਜ਼ਰੂਰ ਦੇਖ ਰਹੇ ਹੋਣਗੇ ਅਤੇ ਉਹਨਾਂ ਦੇ ਨਾਲ ਖੜ੍ਹਨ ਦਾ ਭਰੋਸਾ ਵੀ ਦੇ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਇਹ ਮੂਵਮੈਂਟ ਸ਼ੁਰੂ ਹੋ ਗਈ ਆ ਅਤੇ ਲੋਕ ਨਿਊ ਸਾਊਥ ਵੇਲਸ ਦੀ ਗਵਰਨਮੈਂਟ ਦੇ ਇਸ ਫੈਸਲੇ ਦੇ ਖਿਲਾਫ ਆਵਾਜ਼ ਚੁੱਕ ਰਹੇ ਨੇ। ਤਾਂ ਅੱਗੇ ਜੋ ਵੀ ਅਪਡੇਟ ਇਸ ਮਸਲੇ 'ਤੇ ਆਉਂਦੀ ਆ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।